Okay, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। Thank you ਤੁਸੀਂ ਮੇਰੇ ਲਈ ਨਾਲ ਇੱਥੇ ਬੈਠੇ ਇਸ ਇੰਟਰਵਿਊ ਲਈ। First question ਹੈ ਤੁਹਾਡਾ ਨਾਮ ਕੀ ਆ? ਮੇਰਾ ਨਾਮ ਹੈ ਗੁਰਦਿਆਲ। ਮੇਰਾ ਖੁਨਖੁਨ ਮੇਰਾ ਮੇਡਨ ਨੇਮ ਤੇ ਮੇਰਾ ਮੈਰਿਡ ਨੇਮ ਹੈਗਾ ਨਰਵਾਨ। Okay. ਤੁਹਾਡਾ ਡੇਟ ਆਫ ਬਰਥ ਕੀ ਆ? ਮੇਰੀ ਡੇਟ ਆਫ ਬਰਥ ਹੈਗੀ ਮਾਰਚ 20, 1958। Okay, ਤੁਹਾਡਾ ਜਨਮ ਦਿਨ ਕਿੱਥੇ ਹੋਇਆ ਸੀ? ਜਨਮ ਮੇਰਾ ਹੋਇਆ ਸੀ ਪਿੰਡ ਪਤਾਰਾ, ਜ਼ਿਲ੍ਹਾ ਜਲੰਧਰ। Okay. ਤੁਸੀਂ ਕਿੰਨਾ ਫੈਸਲਾ ਬਣਾਇਆ ਕੈਨੇਡਾ ਨੂੰ ਆਉਣ ਲਈ? ਸਾਡੇ ਮੇਰੇ ਭੂਆ ਜੀ ਬਾਹਰ ਆਏ ਸੀ ਇੱਥੇ ਤੇ ਮੇਰੀ ਭੂਆ ਜੀ ਨੇ ਮੇਰੇ ਡੈਡੀ ਦੀ ਐਪਲੀਕੇਸ਼ਨ ਕੀਤੀ ਕਿ ਮੇਰੇ ਡੈਡੀ ਓਲਡੈਸਟ ਸੀ ਫੈਮਿਲੀ ਵਿੱਚ। ਉਹਨਾਂ ਦੀ ਫੈਮਿਲੀ 'ਚ ਉਹਨਾਂ ਦੀ ਅਸੀਂ 7 ਭੈਣ ਭਰਾ ਸੀਗੇ। ਸੋ ਮੇਰੀ ਭੂਆ ਜੀ ਕਹਿੰਦੇ ਵੀ ਮੈਂ ਆਪਣੇ ਭਰਾ ਦੀ ਹੈਲਪ ਕਰਨੀ ਆ ਕਿ ਉਹ ਬਾਹਰ ਆ ਜਾਵੇ, ਕਿ ਇੰਡੀਆ ਵਿੱਚ ਗਰੀਬੀ ਬਹੁਤ ਹੈ, ਇਹਦੇ ਲਈ ਬਹੁਤ ਔਖਾ ਹੋਣਾ ਆ। Okay. ਸੋ ਸਾਡੀ ਭੂਆ ਜੀ ਨੇ ਸੱਦਿਆ। Okay. ਤੁਸੀਂ ਕਿਹੜੇ ਡੇਟ ਕੈਨੇਡਾ ਆਏ? ਅਸੀਂ ਜਿੱਦਾਂ 3 ਵਾਰੀ ਆਏ ਹਾਂ। ਅਸੀਂ ਜਿੱਦਾਂ ਸਾਰੀ ਫੈਮਿਲੀ, ਜਿੱਦਾਂ 7 ਨਿਆਣੇ ਅਤੇ ਮੰਮੀ ਡੈਡੀ। ਅਸੀਂ ਜਿੱਦਾਂ ਪਹਿਲਾਂ ਮੇਰੇ ਬ੍ਰਦਰ ਅਤੇ ਮੇਰੇ ਡੈਡੀ ਆਏ, ਫਿਰ ਮੇਰੀ ਮੰਮੀ ਅਤੇ ਅਸੀਂ ਛੋਟੇ ਨਿਆਣੇ ਨਾਲ ਆਏ। Okay. ਜਦੋਂ ਤੁਸੀਂ ਪਹਿਲੀ ਵਾਰੀ ਆਏ ਕਦੋਂ ਸੀ, ਕਿਹੜੇ ਸਾਲ? ਮੈਨੂੰ ਪੱਕਾ ਯਾਦ ਨਹੀਂ ਹੈਗਾ, ਪਰ ਮੇਰੇ ਖਿਆਲ ਅਸੀਂ 1974 'ਚ ਆਏ ਸੀ। Okay. ਤੁਹਾਡੇ ਨਾਲ ਕੌਣ ਆਇਆ ਸੀ? ਤੁਸੀਂ ਸੀ ਨਾਲ ਤੁਹਾਡੇ ਨਿਆਣੇ? ਮੰਮੀ ਅਤੇ ਅਸੀਂ ਜਿੱਦਾਂ ਮੇਰੇ ਛੋਟੇ ਭੈਣ ਭਰਾ ਨਾਲ, ਦੂਜੇ ਮੇਰੀਆਂ 2 ਸਿਸਟਰ Okay. ਅਤੇ ਇੱਕ ਮੇਰਾ ਛੋਟਾ ਬ੍ਰਦਰ। Okay, ਫਿਰ ਤੁਸੀਂ 7 ਜਾਣੇ ਇਕੱਠੇ ਆਏ ਸੀ? ਅਸੀਂ 5 ਜਣੇ ਇਕੱਠੇ ਆਏ ਸੀ। 5 ਜਾਣੇ। ਅਤੇ ਬਾਕੀ ਮੇਰੇ ਜਿੱਦਾਂ ਮੇਰੇ ਡੈਡੀ ਅਤੇ ਮੇਰੇ 2 ਭਰਾ ਉਹ ਪਹਿਲਾਂ ਆਏ ਸੀਗੇ। Okay. ਜਦੋਂ ਤੁਸੀਂ ਕੈਨੇਡਾ ਆਏ ਤੁਸੀਂ ਫਿਰ ਪਲੇਨ ਕਿੱਥੇ ਰੁਕਿਆ? ਵੈਨਕੂਵਰ। Okay. ਤਾਂ ਪਹਿਲਾਂ ਉੱਥੇ ਕਿਤੇ ਰੁਕਿਆ ਤੁਹਾਡਾ ਪਲੇਨ? ਹਾਂ, ਵੈਨਕੂਵਰ ਅਸੀਂ ਉਤਰੇ ਸੀ। ਉੱਥੋਂ ਫਿਰ ਮੇਰੇ ਚਾਚਾ ਜੀ ਇੱਥੇ ਰਹਿੰਦੇ ਸੀ, ਮੇਰੇ ਡੈਡੀ ਦੇ ਬ੍ਰਦਰ। ਉਹਨਾਂ ਨੇ ਪਿਕਅਪ ਕੀਤਾ, ਫਿਰ ਉਹਨਾਂ ਨੇ ਸਾਨੂੰ ਆਪਣੇ ਘਰ ਲਿਆਂਦਾ, ਉੱਥੇ ਰਹੇ ਸੀ। Okay. ਨਾਲੇ ਫਿਰ ਜਦੋਂ ਤੁਸੀਂ ਆਏ ਤੁਸੀਂ ਵੈਨਕੂਵਰ ਪਹੁੰਚ ਗਏ, ਫਿਰ ਸਾਡੇ ਚਾਚੇ ਨੇ ਤੁਹਾਨੂੰ ਚੱਕਿਆ, ਫਿਰ ਤੁਸੀਂ ਕਿੱਥੇ ਗਏ? ਫਿਰ ਚਾਚਾ ਜੀ ਕੈਮਲੂਪ ਰਹਿੰਦੇ ਸੀ, ਸਾਨੂੰ ਫਿਰ ਆਪਣੇ ਘਰ ਲੈ ਗਏ ਉੱਥੇ। ਉਹਨਾਂ ਨੂੰ ਪਤਾ ਸੀ ਅਸੀਂ ਆਉਣਾ, ਤਾਂ ਉਹਨਾਂ ਨੇ ਆਲਰੇਡੀ ਵੱਡਾ ਘਰ ਪਹਿਲਾਂ ਲੈ ਲਿਆ ਸੀ ਵੀ ਇੰਨੇ ਮਤਲਬ ਮੈਂਬਰ ਆ ਰਹੇ ਆ। ਫਿਰ ਉਹਨਾਂ ਨੇ ਆਲਰੇਡੀ ਵੱਡਾ ਘਰ ਲਿਆ ਸੀ ਪਹਿਲਾਂ। Okay. ਜੋ ਤੁਸੀਂ ਕੈਨੇਡਾ ਪਹਿਲਾਂ ਦੇਖਿਆ, ਤੁਸੀਂ ਕੀ ਸੋਚਿਆ ਕੈਨੇਡਾ ਦੇ ਬਾਰੇ? ਮੈਂ ਤਾਂ ਇੰਨਾ ਸੋਚਿਆ ਕਿ ਮੈਂ ਤਾਂ ਕਦੀ ਇਮੈਜਿਨ ਹੀ ਨਹੀਂ ਕੀਤਾ ਸੀ ਕਿ ਇੱਦਾਂ ਦੇ ਪਹਾੜ ਔਰ ਸਨੋ ਅਤੇ ਠੰਡ। ਅਤੇ ਜਦ ਮੈਂ ਬਾਹਰ ਦੇਖਾਂ ਤਾਂ ਵੀ ਸਾਰੇ ਵਾਈਟ ਕਲਰ ਸਕਿਨ ਦੇ ਲੋਕ ਸੀਗੇ। ਅਤੇ ਮੈਂ ਕੁਐਸਚਨ ਪੁੱਛਣ ਲੱਗ ਪਈ ਵੀ ਇਹ ਕਾਹਤੇ ਸਾਰੇ ਵਾਈਟ ਆ, ਅਸੀਂ ਕਿਉਂ ਡਰ ਗਏ? ਅਤੇ ਫਿਰ ਮੈਨੂੰ ਪਤਾ ਲੱਗਾ ਕਿ ਇਹ ਹੋਰ ਨੇ ਨੈਸ਼ਨੈਲਿਟੀ ਆ, ਅਸੀਂ ਹੋਰ ਆ। ਅਤੇ ਫਿਰ ਮੈਨੂੰ ਪਤਾ ਲੱਗਾ, ਅਦਰਵਾਈਜ਼ ਮੈਨੂੰ ਡਿਫਰੈਂਸ, ਮੈਂ ਕਿਹਾ ਸਾਰੀ ਵਰਲਡ ਖੜੇ ਸਾਡੇ ਵਰਗੀ ਹੈ। ਤੁਸੀਂ ਡੋਨਲਡ ਰਹਿੰਦੇ ਹੁੰਦੇ ਸੀ ਜਾਂ ਗੋਲਡਨ? ਨਹੀਂ, ਅਸੀਂ ਕੈਮਲੂਪਸ ਰਹੇ ਆਪਣੇ ਚਾਚਾ ਜੀ ਕੋਲ। Okay. ਉੱਥੋਂ ਫਿਰ ਸਾਨੂੰ ਵਿਦਿਨ ਵੀਕ ਔਰ 2 ਸਾਨੂੰ ਕੋਈ ਕੰਮ ਲੱਭਣਾ ਪੈਣਾ ਸੀ, ਕਿਉਂਕਿ ਅਸੀਂ ਇੰਨੇ ਮੈਂਬਰ ਸੀਗੇ, ਚਾਚਾ ਜੀ ਵੀ ਨਹੀਂ ਅਫੋਰਡ ਕਰ ਸਕਦੇ ਸੀ। ਫਿਰ ਅਸੀਂ ਹੌਲੀ ਹੌਲੀ ਜੌਬਸ ਲੱਭਣੀ ਸ਼ੁਰੂ ਕੀਤੀ। ਸੋ ਮੇਰੇ ਡੈਡੀ ਨੂੰ ਇੱਕ ਕਲੋਨੀ ਫਾਰਮਾਂ 'ਚ ਕੰਮ ਮਿਲ ਗਿਆ, ਕਿਸੇ ਨੇ ਦਵਾ ਤਾ। ਐਕਚੁਅਲੀ ਇਹ ਜਿਹੜੇ ਇਹ ਅੰਕਲ ਹੈਗੇ ਆ ਨਾ, ਇਹਨਾਂ ਦੇ ਜਿਹੜੇ ਦੇ ਆਰ ਫਰੋਮ ਦ ਸੇਮ ਪਿੰਡ ਐਜ਼ ਮੀ, ਅਤੇ ਇਸ ਸੇਮ ਪਤਾਰੇ ਦੇ ਆਏ ਵੀ, ਅਤੇ ਮੈਂ ਵੀ ਪਤਾਰੇ ਦੀ ਹਾਂ, ਰਾਈਟ। ਅਤੇ ਫਿਰ ਇਹਨਾਂ ਨੇ ਸਾਨੂੰ ਲਿੰਕ ਦਿੱਤਾ ਕਿ ਤੁਸੀਂ ਉੱਥੇ ਕੰਮ ਕਰ ਲਓ। ਫਿਰ ਅਸੀਂ ਫਾਰਮਾਂ 'ਚ ਕੰਮ ਕੀਤਾ। So $3 an hour, and so my father went there first, then my brother went there, and then ਫਿਰ ਹੌਲੀ ਹੌਲੀ ਉਹਨਾਂ ਨੇ ਕਿਹਾ ਕਿ ਅਸੀਂ ਇੱਥੇ ਨਿਆਣੇ ਨਹੀਂ ਭੇਜਣੇ। ਫਿਰ ਉਹਨਾਂ ਨੇ ਹੌਲੀ ਹੌਲੀ ਬਾਹਰ ਕੰਮ ਲੱਭਣਾ ਸ਼ੁਰੂ ਕੀਤਾ। ਫਿਰ ਮੇਰੇ ਡੈਡੀ ਨੂੰ ਇੱਥੇ ਗੋਲਡਨ 'ਚ ਕੰਮ ਮਿਲ ਗਿਆ। ਉਹ ਵੀ ਇਹਨਾਂ ਦੀ ਸਿਸਟਰ ਦੇ ਹਸਬੈਂਡ ਨੇ ਲਵਾਇਆ ਸੀ ਕੰਮ 'ਤੇ। ਸੋ ਕਿਉਂਕਿ ਅਸੀਂ ਪਤਾਰੇ ਦੇ ਸੀਗੇ, ਸੋ ਲਿੰਕ ਇੱਦਾਂ ਜੁੜਿਆ, ਅਤੇ ਫਿਰ ਉਹਨਾਂ ਨੇ ਇੱਥੇ ਕਿਹਾ ਵੀ ਇੱਥੇ ਜੋਬ ਹੈਗੀ, ਉਹਨਾਂ ਨੇ ਫਿਰ ਲਵਾਇਆ। ਸੋ ਡੈਡੀ ਇੱਥੇ ਆ ਗਏ। ਫਿਰ ਮੇਰੇ ਬ੍ਰਦਰ CPR 'ਚ ਕੰਮ ਕਰਨ ਲੱਗ ਪਏ। ਸੋ ਉਹ CPR 'ਚ ਕਰਦੇ ਰਹੇ। ਫਿਰ ਹੌਲੀ ਹੌਲੀ ਮੇਰੇ ਇੱਕ ਬ੍ਰਦਰ ਨੂੰ ਕੈਮਲੂਪਸ ਕੰਮ ਮਿਲ ਗਿਆ, ਅਤੇ ਇੱਕ ਬ੍ਰਦਰ ਨੂੰ ਇੱਥੇ ਕੰਮ ਮਿਲ ਗਿਆ। ਉਹ ਇੱਥੇ ਰਿਟਾਇਰ ਹੋ ਕੇ ਗਏ ਆ, ਅਤੇ ਮੇਰੇ ਡੈਡੀ ਵੀ ਇੱਥੇ ਰਿਟਾਇਰ ਹੋਏ। ਐਂਡ
ਫਿਰ ਅਸੀਂ ਇੱਥੇ ਹੀ ਸੈਟਲ ਹੋ ਗਏ। ਓਕੇ। ਜਿਹੜੇ ਪਹਿਲਾਂ 5 ਸਾਲ ਕੈਨੇਡਾ ਰਹੇ ਤੁਹਾਨੂੰ ਕੋਈ ਤੰਗੀ ਆਈ ਆ? ਬਹੁਤ ਤੰਗੀ ਆਈ। ਕਿੰਦੋਂ ਦੀ ਆ ਸਟੋਰੀ ਆ ਤੁਹਾਡੇ ਕੋਲ ਕੋਈ ਹੈਗੀ ਆ ਕਿੰਦੋਂ ਦੀ ਤੰਗੀ ਆਈ ਆ? ਬਹੁਤ ਤੰਗੀ ਆਈ ਹੈ। ਪਹਿਲੀ ਤੰਗੀ ਸੀ ਇੰਗਲਿਸ਼ ਦੀ, ਅਤੇ ਦੂਸਰੀ ਤੰਗੀ ਸਾਡੇ ਕੋਲ ਪੈਸਾ ਕੋਈ ਹੈ ਨਹੀਂ ਸੀ। ਸੋ ਅਸੀਂ ਫਿਰ ਸਾਡੇ ਕੋਲ ਘਰ ਹੈ ਨਹੀਂ ਸੀ। ਐਂਡ ਸਾਡੇ ਚਾਚਾ ਜੀ ਤਾਂ ਬਹੁਤ ਨਾਈਸ ਸੀਗੇ, ਪਰ ਫਿਰ ਵੀ ਸਾਨੂੰ ਇੱਦਾਂ ਲੱਗਦਾ ਸੀ ਕਿ ਅਸੀਂ ਇਹਨਾਂ 'ਤੇ ਬਰਡਨ ਅਤੇ ਸਾਨੂੰ ਘਰ ਲੈਣਾ ਚਾਹੀਦਾ ਜਾਂ ਕੋਈ ਥਾਂ ਲੈਣੀ ਚਾਹੀਦੀ ਹੈ। ਫਿਰ ਅਸੀਂ ਕੋਈ ਕਿਰਾਏ ਲਈ ਥਾਂ ਹੰਟ ਕਰਨਾ ਚਾਹੁੰਦੇ ਸੀ, ਅਸੀਂ ਆਪਣਾ ਘਰ ਸਾਡਾ ਹੋਵੇ। ਸੋ ਅਸੀਂ ਫਿਰ ਇੱਦਾਂ ਹੌਲੀ ਹੌਲੀ ਕਿਰਾਏ 'ਤੇ ਥਾਂ ਲਿਆ, ਫਿਰ ਅਸੀਂ ਹੌਲੀ ਹੌਲੀ ਇੱਥੇ ਘਰ ਲਿਆ। ਪਰ ਸਾਨੂੰ ਇੰਗਲਿਸ਼ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ, ਕੋਈ ਪੇਪਰ ਵਰਕ ਭਰਾਉਣਾ ਪੈਂਦਾ ਸੀ। ਵੀ ਹੈਡ ਸੱਚ ਅ ਹਾਰਡ ਟਾਈਮ ਐਂਡ ਸਾਨੂੰ ਕੋਈ ਕਿਸੇ ਨਾਲ ਲਿੰਕ ਜੋੜ ਕੇ ਰੱਖਣਾ ਪੈਂਦਾ ਸੀ ਕਿ ਕੋਈ ਸਾਡਾ ਕੋਈ ਫੋਰਮ ਭਰ ਦੇਵੇ, ਕੋਈ ਅਨਐਮਪਲੋਇਮੈਂਟ ਦਾ ਫੋਰਮ ਭਰ ਦੇਵੇ, ਕੋਈ ਮੈਡੀਕਲ ਦਾ ਫੋਰਮ ਭਰੇ। ਸਾਨੂੰ ਪਤਾ ਨਹੀਂ ਲੱਗਦਾ ਸੀ ਕਿੱਥੋਂ ਭਰਵਾਈ। ਅਤੇ ਫਿਰ ਇੱਦਾਂ ਅਸੀਂ ਕਾਫੀ ਲੋਕਾਂ ਨੇ ਸਾਡੀ ਹੈਲਪ ਕੀਤੀ। ਫਿਰ ਅਸੀਂ ਜਿੱਦਾਂ ਹੌਲੀ ਹੌਲੀ ਇਹ ਬਹੁਤ ਪ੍ਰੋਬਲਮ ਆਈ। ਫਿਰ ਕਾਫੀ ਪ੍ਰੋਬਲਮ ਆਈ ਅਤੇ ਜਿੱਦਾਂ ਗੋਰਿਆਂ ਵਿੱਚ ਐਡਜਸਟ ਹੋਣਾ ਸਾਡੇ ਲਈ ਬਹੁਤ ਔਖਾ ਸੀ ਕਿ ਇੰਗਲਿਸ਼ ਨਹੀਂ ਸੀ ਆਉਂਦੀ। ਉਹ ਸਾਨੂੰ ਕੁਛ ਦਾ ਕੁਛ ਕਹਿ ਜਾਂਦੇ ਸੀ, ਸਾਨੂੰ ਜਵਾਬ ਨਹੀਂ ਸੀ ਦੇਣਾ ਆਉਂਦਾ। ਫਿਰ ਤੁਸੀਂ ਕੈਮਲੂਪਸ ਰਹੇ, ਗੋਲਡਨ ਰਹੇ, ਵੈਨਕੂਵਰ ਅਰਾਈਵ ਹੋਏ। ਤੁਸੀਂ ਹੋਰ ਕੋਈ ਕੈਨੇਡਾ ਦੇ ਸ਼ਹਿਰਾਂ ਦੇ ਵਿੱਚ ਵੀ ਰਹੇ? ਨਹੀਂ, ਅਸੀਂ ਨਹੀਂ ਹੋਰ ਕਿਤੇ ਰਹੇ। ਅਸੀਂ ਬਸ 1 ਸਾਲ ਕਲੋਨੀ ਕੰਮ ਕੀਤਾ। ਉੱਥੇ ਬਸ ਉਹ ਬੰਕ ਹਾਊਸ ਅਸੀਂ ਰਹੇ 1 ਸਾਲ। ਉਹ ਸਾਮਿਲਾ ਦਾ ਕੰਮ ਸੀ? ਨਹੀਂ, ਫਾਰਮਸ। ਓਕੇ। ਬਸ ਉੱਥੇ ਕੰਮ ਕਰਕੇ ਫਿਰ ਅਸੀਂ ਇੱਥੇ ਆ ਗਏ। ਫਿਰ ਨਹੀਂ ਅਸੀਂ ਕਿਤੇ ਗਏ। ਕਿਹੜੇ ਸਾਲ ਦੀ ਉਹ ਗੱਲ ਸੀ? ਉਹ ਗੱਲ ਹੋਣੀ ਆ 75, 76। ਫਿਰ 77 'ਚ ਅਸੀਂ ਇੱਥੇ ਸੈਟਲ ਹੋ ਗਏ। ਓਕੇ। ਫਿਰ 77 'ਚ ਮੇਰੇ ਪੇਰੈਂਟਸ ਨੇ ਮੇਰੀ ਅਰੇਂਜ ਮੈਰਿਜ ਕਰਤੀ। ਬਟ ਮੈਂ ਸਕੂਲੇ ਜਾਣਾ ਚਾਹੁੰਦੀ ਸੀ। ਮੇਰੇ ਪੇਰੈਂਟ ਕਹਿੰਦੇ ਸੀ ਵੀ ਤੈਨੂੰ ਵਿਆਹੁਣਾ ਹੈ, ਅਤੇ ਮੈਂ ਕਿਹਾ ਸੀ ਮੈਂ ਨਹੀਂ ਵਿਆਹ ਕਰਾਉਣਾ। ਮੇਰੇ ਪੇਰੈਂਟ ਨੇ ਮੇਰੇ ਡੈਡੀ ਚਾਹੁੰਦੇ ਸੀਗੇ ਕਿ ਮੇਰੀ ਸਿਸਟਰ ਇੱਕ ਇੰਡੀਆ, ਉਹਦੀ ਸਿਸਟਰ ਇੱਕ ਇੰਡੀਆ ਸੀ, ਵੀ ਉਹ ਵੀ ਆ ਜਾਵੇ, ਉਹ ਵੀ ਬਹੁਤ ਗਰੀਬ ਆ। ਸੋ ਮੇਰੇ ਡੈਡੀ ਨੇ ਆਪਣੀ ਸਿਸਟਰ ਦੇ ਨੂੰ ਵਿਆਹ ਕਰਤਾ। ਅਤੇ ਫਿਰ ਮੈਨੂੰ ਜਿੱਦਾਂ ਅਰੇਂਜ ਮੈਰਿਜ ਹੋ ਗਈ, ਸਾਡਾ ਵਿਆਹ ਹੋ ਗਿਆ। ਸੋ ਫਿਰ ਮੈਂ ਸਕੂਲੇ ਜਾਣਾ ਸ਼ੁਰੂ ਕੀਤਾ। ਸੋ ਮੈਂ ਜਿੰਨਾ ਪੜ੍ਹੀ ਮੈਂ ਵਿਆਹ ਕਰਾ ਕੇ ਪੜ੍ਹੀ। ਸੋ ਮੈਂ ਆਪਣੇ ਹਸਬੈਂਡ ਨੂੰ ਦੱਸਦਾ ਕਿ ਮੈਂ ਪੜ੍ਹਨਾ, ਵੀ ਮੈਨੂੰ ਇੰਗਲਿਸ਼ ਆਉਣੀ ਚਾਹੀਦੀ ਹੈ ਜੇ ਮੈਂ ਇਸ ਮੁਲਕ 'ਚ ਰਹਿਣਾ। ਆਈ ਹੈਵ ਟੂ ਲਰਨ ਇੰਗਲਿਸ਼। ਫਿਰ ਮੈਂ ਇੱਥੇ ਹੀ ਗ੍ਰੈਜੂਏਸ਼ਨ ਕੀਤੀ ਆਪਣੀ ਵਿਆਹ ਕਰਵਾ ਕੇ। ਦੈਨ ਆਫਟਰ 3 years I got pregnant with my oldest daughter. And I still went to school. People laughed at me. I still went to school. I didn't care about them. Because I knew where I was heading. And I wanted to graduate. So I did my grade 8, grade 9, grade 10, grade 11. So grade 11 my daughter was born. So I was lucky that she was born on June 23rd. My final exam was on June 22nd. So last one. And then so luckily summer holiday came and my mother-in-law came from India. So July 25th she came. So she took care of her, and then I did my grade 12. Okay. So okay. ਜਦੋਂ ਤੁਸੀਂ ਇੱਥੇ ਆਏ ਤੁਸੀਂ ਕਿਸੇ ਨੂੰ ਸਪਾਂਸਰ ਕੀਤਾ ਕੈਨੇਡਾ ਆਉਣ ਲਈ? ਹਾਂ, ਅਸੀਂ ਮੇਰੇ ਹਸਬੈਂਡ ਤੇ ਇੱਕ ਬ੍ਰਦਰ, ਓਲਡਸਟ ਬ੍ਰਦਰ ਹੈ, ਅਸੀਂ ਉਹਨਾਂ ਦੇ ਸਨ ਨੂੰ ਇੱਥੇ ਮੰਗਾਇਆ ਤੇ ਉਹਦਾ ਵਿਆਹ ਕੀਤਾ। ਫਿਰ ਹੁਣ ਉਹਨਾਂ ਦੀ ਮੇਰੇ ਹਸਬੈਂਡ ਦੀ ਫੈਮਿਲੀ ਵੀ ਸਾਰੀ ਇੱਥੇ ਆ ਗਈ, ਸਾਡੀ ਸਾਰੀ ਫੈਮਿਲੀ ਵੀ ਇੱਥੇ ਹੈ। ਤੁਹਾਡੇ ਕੋਈ ਹੋਰ ਖਾਸ ਕਹਾਣੀ ਹੈਗੀ ਹੈ ਜੋ ਤੁਸੀਂ ਸਾਂਝਾ ਕਰਨਾ ਚਾਹੁੰਦੇ ਆ ਗੋਲਡਨ ਕਮਿਊਨਿਟੀ ਦੇ ਵਿੱਚ ਜਾਂ ਕੈਮਲੂਪਸ ਦੇ ਵਿੱਚ? ਪੰਜਾਬੀ ਲੋਕਾਂ ਦੀ ਲਾਈਫ ਕਿੱਦਾਂ ਹੁੰਦੀ ਸੀ? ਕੀ ਤੰਗੀ ਆ, ਕੀ ਕੱਟੀ ਆ, ਕੀ ਤਰੱਕੀ ਕੀਤੀ ਪੰਜਾਬੀ ਕਮਿਊਨਿਟੀ ਨੇ? ਪੰਜਾਬੀ ਕਮਿਊਨਿਟੀ ਤਾਂ ਬਹੁਤ ਜ਼ਿਆਦਾ ਤਰੱਕੀ ਕੀਤੀ ਹੈ। ਅਸੀਂ ਜਦੋਂ ਸਾਡਾ ਵਿਆਹ ਸੀ, ਇੱਥੇ ਵਿਆਹ ਕਰਨ ਨੂੰ ਗੁਰਦੁਆਰਾ ਵੀ ਹੈ ਨਹੀਂ ਸੀ, ਅਤੇ ਮੇਰੇ ਡੈਡੀ ਨੇ ਸ਼ੋਪਿੰਗ ਕਰਨੀ ਸੀ, ਮੇਰੇ ਲਈ ਜੁਐਲਰੀ ਲੈਣੀ ਸੀ, ਮੇਰੇ ਲਈ ਸੂਟ ਲੈਣੇ ਸੀਗੇ। ਸੋ ਜਦੋਂ ਮੇਰਾ ਵਿਆਹ ਹੋਇਆ ਕਿ ਇਟਸ ਨਾਟ ਅ ਟ੍ਰੈਡੀਸ਼ਨਲ ਇੰਡੀਅਨ ਵੈਡਿੰਗ ਨਹੀਂ ਹੋਈ, ਅਤੇ ਮੇਰੇ ਲਈ ਲਹਿੰਗਾ ਲੈਣਾ ਸੀ, ਤਾਂ ਮੈਨੂੰ ਲਹਿੰਗਾ ਵੀ ਮੈਂ ਕਿਸੇ ਦਾ ਮੰਗ ਕੇ ਪਾ ਲਿਆ। ਅਤੇ ਸਾਡਾ ਵਿਆਹ ਕੈਮਲੂਪਸ ਹੋਇਆ। ਇੱਥੋਂ ਅਸੀਂ ਟਰੈਵਲ ਕੀਤਾ ਕੈਮਲੂਪਸ ਨੂੰ, ਫਿਰ ਕਿਸੇ ਦਾ ਮੰਗ ਕੇ ਮੈਂ ਲਹਿੰਗਾ ਪਾਇਆ। ਫਿਰ ਮੇਰੇ ਉੱਥੇ ਵਿਆਹ ਹੋਇਆ, ਉਹੀ ਮੈਂ ਵਿਆਹ ਕਰਾ ਕੇ ਅਤੇ ਮੈਂ ਆਪਣਾ ਲਹਿੰਗਾ ਉਹਨੂੰ ਦੇ ਦਿੱਤਾ। ਅਤੇ ਕੋਈ ਹੁੰਦਾ ਹੀ ਨਹੀਂ ਸੀ ਕਿੱਥੋਂ ਸੂਟ ਲੈਣੇ ਆ, ਕਿੱਥੋਂ ਜੁਐਲਰੀ ਲੈਣੀ ਆ। ਅਤੇ ਵੈਨਕੂਵਰ ਸੀਗਾ ਇੱਕ ਸਟੋਰ ਸਿਰਫ ਸੁਨਿਆਰਿਆਂ ਦਾ,
ਤੇ ਉੱਥੋਂ ਫਿਰ ਮੇਰੇ ਡੈਡੀ ਆਪ ਹੀ ਜਾ ਕੇ ਥੋੜੀ ਜਿਹੀ ਜੁਐਲਰੀ ਮੇਲੇ ਲੈ ਕੇ ਆਏ, ਕਹਿੰਦੇ ਨਹੀਂ ਨਹੀਂ ਕੁੜੀ ਨੂੰ ਪਾਉਣੀ ਆ। ਤੇ ਈਵਨ ਦੋ ਪੈਸੇ ਵੀ ਹੈ ਨਹੀਂ ਸੀਗੇ। ਤਾਂ ਫਿਰ ਇਦਾਂ ਸਾਡਾ ਵਿਆਹ ਹੋਇਆ ਕੈਂਪਸ ਦੇ ਵਿੱਚ। ਤੇ ਫਿਰ ਮੇਰੇ ਡੈਡੀ ਨੇ ਦੋਨੇ ਵਿਆਹ ਇਕੱਠੇ ਕਰਤੇ, ਮੇਰਾ ਤੇ ਮੇਰੇ ਬ੍ਰਦਰ ਦਾ। ਇੱਕ ਦਿਨ ਮੇਰੇ ਬ੍ਰਦਰ ਦਾ ਹੋ ਗਿਆ ਤੇ ਦੂਜੇ ਦਿਨ ਮੇਰਾ ਸੀਗਾ। ਅਸੀਂ ਫਿਰ ਦੋਨਾਂ ਨੇ, ਕਿਉਂਕਿ ਅਸੀਂ ਬਿਕਾਜ਼ ਲਾਈਕ ਆਈ ਸੈਡ देयर वाज we were 7 of us, right? ਸੋ ਫਿਰ ਹੁਣ ਸਾਡਾ ਇਕੱਠਿਆਂ ਦਾ ਵਿਆਹ ਹੋਇਆ ਸੀ। ਸੋ ਨੈਕਸਟ ਈਅਰ ਹੁਣ ਅਗਸਤ ਇਸ ਸਾਲ ਦੇ ਵਿੱਚ ਸਾਡੀ 40 ਸਾਲ ਹੋ ਜਾਣ ਵਿਆਹ ਹੋਏ ਨੂੰ। ਤਕਵਿੰਦਰ ਦੀ ਹੋਰ ਕੋਈ ਸਟੋਰੀ ਆ ਹੋਵੇ ਪੰਜਾਬੀ, ਜਿਹੜੀ ਪੰਜਾਬੀ ਆ ਨੇ ਤੰਗੀ ਕੱਟੀ ਆ? ਪੰਜਾਬੀ ਤੰਗੀ ਕੱਟੀ ਹੈ ਬਿਕਾਜ਼ ਮੇਰੇ ਡੈਡੀ ਓਲਡ ਸੀਗੇ, ਉਹਨਾਂ ਦੇ ਧੌਲੇ ਆਏ ਸੀ, ਗ੍ਰੇ ਹੇਅਰ ਆਏ ਸੀ, ਉਹਨਾਂ ਨੂੰ ਕੰਮ ਨਹੀਂ ਸੀ ਕਿਤੇ ਮਿਲਦਾ। ਇੱਦਾਂ ਬਹੁਤ ਹਾਰਡ ਸੀਗਾ ਉਹਨਾਂ ਲਈ। ਐਂਡ ਉਹ ਸੋਚਦੇ ਸੀ ਵੀ ਹੁਣ ਨਿਆਣੇ ਵੀ ਆ, ਵਿਆਹੁਣ ਵਾਲੇ ਸਾਰੇ, ਘਰ ਵੀ ਚਾਹੀਦਾ ਹੈ ਨਾ, ਕਿੰਨੀ ਪੈਸੇ ਦੀ ਲੋੜ ਸੀ। ਮੇਰੇ ਡੈਡੀ ਨੂੰ ਕੰਮ ਨਹੀਂ ਸੀ ਮਿਲਦਾ। ਸੋ ਮਾਈ ਡੈਡ ਹੈਡ, ਉਹਨਾਂ ਦੇ ਜਿੱਦਾਂ ਪੱਗ ਬੰਨੀ ਸੀ, ਸਰਦਾਰ ਸੀ ਉਹ। ਸੋ ਫਿਰ ਉਹਨਾਂ ਨੇ ਸਾਰੀ ਆਪਣੀ ਦਾੜੀ ਸ਼ੇਵ ਕਰਾਈ, ਫਿਰ ਵੀ ਗ੍ਰੇ ਹੇਅਰ ਨਾ ਦਿਸਣ ਵੀ ਇੱਦਾਂ ਸਾਰੇ। ਫਿਰ ਉਹਨਾਂ ਨੇ ਆਪਣੇ ਵਾਲ ਕਟਾਏ ਤੇ ਸਿਰ ਤੋਂ ਵੀ ਤੇ ਦਾੜੀ ਦੇ ਵੀ ਕੋਈ ਹਾਇਰ ਕਰ ਲਵੇ। ਫਿਰ ਇੱਦਾਂ ਫਿਰ ਵਾਲ ਕਟਾਏ, ਜਦੋਂ ਕਟਾਏ ਫਿਰ ਜੰਗ ਲੱਗਦੇ ਸੀ। ਫਿਰ ਇੱਥੇ ਮਿਲ 'ਚ ਕੰਮ ਮਿਲ ਗਿਆ ਸੀ ਉਹਨਾਂ ਨੂੰ। ਤੁਹਾਨੂੰ ਤਾਂ ਮਿਲਿਆ ਕੰਮ ਬਿਕਾਜ਼ ਉਹਨੇ ਵਾਲ ਕੱਟੇ ਸੀ? ਬਿਕਾਜ਼ ਅਦਰਵਾਈਜ਼ ਚਿੱਟੇ ਵਾਲ ਬਹੁਤ ਐਸੇ ਸੀ, ਕੋਈ ਕੰਮ ਨੂੰ ਦਿੰਦਾ ਹੀ ਨਹੀਂ ਸੀ ਜੋਬ ਮੇਰੇ ਡੈਡੀ ਨੂੰ। ਤੇ ਫਿਰ ਇੱਥੇ ਮਿਲ 'ਚ ਮਿਲ ਗਿਆ ਸੀ। ਉਹਨੇ ਆਪਣੇ ਕੇਸ਼ ਵੀ ਸਾਰਾ ਕੁਝ ਸਾਰੇ ਕਟਾਏ ਸੀ। ਹਾਂ, ਫਿਰ ਉਹਨਾਂ ਦੇ ਇੱਦਾਂ ਸਰਦਾਰ ਸੀ ਉਹ, ਜਿੱਦਾਂ he was like a true ਸਰਦਾਰ। ਪਰ ਉਹਨੂੰ ਕਟਾਉਣੇ ਪਏ, he had to do it because ਉਹਦਾ ਕੰਮ ਨੂੰ ਕੋਈ ਹਾਇਰ ਨਹੀਂ ਸੀ ਕਰਦਾ ਕਰਕੇ he was just grey at early age, right? ਸਾਰੇ ਫਿਰ ਦਾੜੀ ਇੱਥੋਂ ਸਾਰੀ ਕਟਾਈ। ਕਿਹੜੇ ਸਾਲ ਦੀ ਗੱਲ ਹੈ ਇਹ? ਹੈਗੀ ਆ ਗੱਲ 76 ਦੀ। Okay. Well, thank you, Auntie Ji. This is very innovative interview. Thank you.